कि आज सारे अपना मुश्किल से जो टाइम पैक के आए थे आए ने मेरा तमाम लोगों का एक ताई मशहूर हाँ जिना साढ़े दस उस नामे जिना आशा दिखे ने सुना फिर अगर तकसीम किए ने तार तार पहुंचाए ने ग्राम ग्राम पहुंचाए ने मेरा तमाम दोस्तों का वर्कर का इंतहाई मशहूर हाँ कि उन्होंने कोशिश की है ना किसी को साढ़े बुजुर्ग जिसे बैठे थे मैं तमाम मीडिया कौंसल्स को आए हुए अपने मेहमान मीडिया कौंसल नाड़ाओं को मीडिया कौंसल दीवार को मीडिया कौंसल मजुआओं को मीडिया कौंसल चंडाओं को हवेलियाओं को मीडिया कौंसल बेड़ी पंजराम मीडिया कौंसल नरियाल और जितने भी लोग इतने आए थे मैंने उन्हें तारीफ मुश्किल जो अपनी मुसीबत को टाइम कट के आए हैं और आए असम होता जिता ने उन्होंने गल बात आई जरा अवामी कन्वेंशन है वो इस हवाले ना है कि असा जरा लीडर आने वाले इलेक्शन के हवाले बैठी है 47 के हवाले गल करना जरा असा चुनना है बुनियादी तौर पर लीडर की जी खसूसियत आती है जिसकी क्वालिटी होती है लीडर जरा होता है वो ईमानदार होता है लीडर लीडर कदम भी झूठ नहीं बोलता वो सच्चा होता है लीडर अपने आप पीछे करता है लोगों आगे करता है लीडर सारे मिला के चलता है कदम भी गला होकर नहीं चलता लीडर अपनी कामयाबियां सारे की कामयाबी आता है अपनी कामयाबियां अपनी जाती कामयाबी नहीं आता लीडर बहादुर होता है लीडर वो होता है वो खसूसियात होंगे ने जो सारे नबी पाक के खसूसियात दिया वो एक लीडर में सोनिया चाहिए ने और दूसरी तरफ वो लीडर होते ने जिड़े जिन्हों की वजह नाल दुनिया में बेरारामी फैलती है जिन्हों की वजह नाल गुंडागर्दी फैलती है जिन्हों की वजह नाल लोग बेरारामी का शिकार होते हैं जिन्हों की वजह नाल शराब नोशी आम होती है जिन्हों की वजह नाल खानदान तबाह होते हैं जिस तरह एक खुला रास्ता एक बड़ी सड़क लोगों सहूलत मैसर कर रही है और जिस तरह एक तंग रास्ता लोगों तकलीफ का बायस बन गया है लीडर हमेशा लोगों रास्ते कुशादा रास्ते बढ़ाते ने ताकि वो लोग जो है आराम सुकून नाल अपना सफर जारी और सारी रख हमेशा तंग नजर लीडर लोग पीछे करते ने और खुद आगे बढ़ने की कोशिश करते ने असा वो लीडर सामने आए ने जो बेहतरीन जो आपकी जिंदगी में मिसाली हो असा कुछ मसायल का शिकार होने हैं जिस वे अपनी कंपेन स्टार्ट करने हैं असा बहुत सारे गलों का सामना करना पैदा है बार दफा असा पार्टीज का सामना करना पैदा है मैं समझना कि इंसान जरा है वो बुनियादी तौर पर आजाद है उसकी आजादी किसी भी सल्ब नहीं करनी चाहिए है पार्टी में भी इंसान की आजादी सल्ब होती है क्योंकि जिस वे वो हक की गल करता है जिस वे उस हक की गल करनी पैदी है बार दफा पार्टी आड़े आ जाती है मैं समझना जितने हाथ की गल करनी हो पार्टी की भी कोई कैद नहीं होनी चाहिए हाथ की गल वास्ते पार्टी के अगर सरबराह गलत है तो सरबराह भी गलत आना चाहिए अगर कोई भी आदमी गलत गल करता है तो असा बच्चे जरूरत होनी चाहिए असं हाँ कि तू गलत है
ਅਸਾਂ ਆਪਣੀ ਆਜ਼ਾਦੀ ਦਾ ਸਾਰਨੀ ਕਰਨਾ ਚਾਹੀਦਾ। ਮੇਰੇ ਸਮਝਣਾ ਜ਼ਾਤੀ ਤੌਰ 'ਤੇ ਕਿ ਕਿਸੇ ਵੀ ਪਾਰਟੀ ਦਾ ਕੋਈ ਵੀ ਆਦਮੀ ਆਵੇ, ਚਾਹੇ ਉਹ ਪਾਰਲੀਮੈਂਟ ਵਿੱਚ ਹੈ, ਉਹ ਆਪਣੀ ਆਜ਼ਾਦੀ ਦਾ ਹੱਕ ਰੱਖਦਾ ਹੈ, ਉਹ ਜਿਸਾ ਚਾਹੇ ਵੋਟ ਦੇ ਸਕਦਾ ਹੈ। ਪਾਰਟੀ ਦਾ ਕਦੇ ਵੀ ਕਿਸੇ ਹੱਕ ਦੀ ਰਾਹ ਵਿੱਚ, ਕਿਸੇ ਦੀ ਰਾਹ ਵਿੱਚ ਪਾਰਟੀ ਦਾ ਵੀ ਰੁਕਾਵਟ ਨਹੀਂ ਬਣਨੀ ਚਾਹੀਦੀ, ਕਿਉਂਕਿ ਸਭ ਤੋਂ ਪਹਿਲੇ ਹੱਕ ਹੈ, ਫਿਰ ਪਾਰਟੀ ਹੈ। ਅਸੀਂ ਬੁਨਿਆਦੀ ਤੌਰ 'ਤੇ ਆਜ਼ਾਦ ਹਾਂ ਔਰ ਅਸਾਂ ਆਜ਼ਾਦ ਸਫ਼ਰ ਕਰਨਾ ਹੈ। ਬਾਅਦ ਦਫ਼ਾ ਇਸ ਤਰ੍ਹਾਂ ਹੁੰਦਾ ਕਿ ਅਸੀਂ ਪਾਰਟੀ ਆਖਦੇ ਹਾਂ, ਜਿਸ ਤਰ੍ਹਾਂ ਕਿ ਹੁੰਦਾ ਇਸ ਤਰ੍ਹਾਂ ਕਿ ਜਦ ਜਿਸ ਵੇਲੇ ਪਾਰਟੀ ਦੇ ਮਾਮਲਾਤ ਆਉਂਦੇ ਨੇ, ਅਸੀਂ ਪਾਰਟੀ ਆਖਦੇ ਹਾਂ ਕਿ ਬਾਈ ਤੁਸੀਂ ਇਹ ਮਿਸਾਲ ਦੇ ਤੌਰ 'ਤੇ ਇਹ ਵੇੜ ਹੈ, ਵੇੜ ਦੀ ਇਹ ਤਾਰੀਖ ਹੈ ਕਿ ਉਹ ਘਾਹ ਖਾਂਦੀ ਹੈ, ਵੇੜ ਨੁਕਸਾਨ ਨਹੀਂ ਦੇਦੀ, ਵੇੜ ਜਿਹੜੀ ਹੈ ਵੇ ਉਸਾਂ ਜ਼ਰੂਰਤ ਪੈਣ ਦੇ ਉੱਤੇ ਤੁਸੀਂ ਜ਼ਮਾ ਵੀ ਕਰਦੇ ਹੋ, ਉਸਦਾ ਗੋਸ਼ਤ ਵੀ ਖਾਦੇ ਹੋ, ਇਸਦੀ ਤਾਰੀਖ ਹੈ, ਉਹ ਕਦੇ ਕਿਸੇ ਦਾ ਗੋਸ਼ਤ ਨਹੀਂ ਖਾਦਾ, ਉਹ ਹਮੇਸ਼ਾ ਘਾਹ ਖਾਂਦੀ ਹੈ, ਉਸਦੀ ਬੜੀ ਅੱਛੀ ਫਿਤਰਤ ਹੈ, ਉਸਦੀ ਬੜੀ ਅੱਛੀ ਜ਼ਿੰਦਗੀ ਹੈ, ਉਸਦੀ ਉਸਦਾ ਜਿਹੜਾ ਮਾਲ ਜਿਹੜੀ ਉਸਦੀ ਤਾਰੀਖ ਹੈ, ਉਸਨੇ ਕਦੇ ਵੀ ਉਸ ਕਿਸੇ ਤਕਲੀਫ ਨਹੀਂ ਦਿੱਤੀ, ਇਹ ਵੇੜ ਦੀ ਤਾਰੀਖ ਹੈ। ਅਸੀਂ ਪਾਰਟੀ ਆਖਦੇ ਹਾਂ ਕਿ ਤੁਸੀਂ ਵੇੜ ਵਿੱਚ ਔਰ ਵੇੜੀਏ ਵਿੱਚ ਫਰਕ ਸਮਝੋ। ਵੇੜੀਏ ਦੀ ਇਹ ਮਿਸਾਲ ਹੈ, ਵੇੜੀਆ ਹਮੇਸ਼ਾ ਉਸਦੀ ਫਿਕਰਤ ਹੈ, ਉਹ ਹਮੇਸ਼ਾ ਜਿਸ ਵੇਲੇ ਉਸਦਾ ਭੁੱਖ ਲੱਗ ਸੀ ਅਤੇ ਉਹ ਘਰ ਵਾਲੇ ਵੀ ਖਾ ਰਹੇ ਸੀ, ਬਾਹਰ ਰਹੇ ਸੀ ਅਤੇ ਬਾਹਰ ਵਾਲੇ ਵੀ ਖਾ ਰਹੇ ਸੀ। ਬੇੜੀਏ ਦੀ ਇਹ ਫਿਕਰਤ ਹੈ, ਉਸਦੇ ਸਾਹਮਣੇ ਜਿਹੜਾ ਵੀ ਆਸੀ ਉਹ ਸਭ ਦਬਾਓ ਬਰਬਾਦ ਕਰ ਸੀ। ਅਸੀਂ ਜਿਸ ਵੇਲੇ ਚਾਹੇ ਆਪਣੇ ਇਲਾਕੇ ਦੇ ਲੋਕਾਂ ਚਾਹੇ ਪਾਰਟੀ ਵਾਲਿਆਂ ਇਹ ਸਮਝਾਉਂਦੇ ਹਾਂ ਕਿ ਤੁਸਾਂ ਦੇ ਸਾਹਮਣੇ ਅਸੀਂ ਕੈਰੀ ਡੇਟ ਹਾਂ, ਅਸੀਂ ਤੁਹਾਡੇ ਸਾਹਮਣੇ ਚਾਰ ਪੰਜ ਕੈਰੀ ਡੇਟ ਹਾਂ, ਸਾਡੀਆਂ ਜ਼ਿੰਦਗੀਆਂ ਤੁਹਾਡੇ ਸਾਹਮਣੇ ਨੇ, ਸਾਡੇ ਮਹੱਲੇਦਾਰ, ਸਾਡੇ ਰਿਸ਼ਤੇਦਾਰ, ਸਾਡੇ ਇਲਾਕੇ ਦੇ ਲੋਕ, ਸਾਡੇ ਨਾਲ ਬੈਠਣ ਉੱਠਣ ਵਾਲੇ ਲੋਕ ਸਾਡੀ ਜ਼ਿੰਦਗੀਆਂ ਤੋਂ ਵਾਕਫ ਨੇ। ਅਸੀਂ ਤੁਹਾਨੂੰ ਬਹੁਤ ਪਹਿਲਾਂ ਵੋਟ ਮੰਗ ਰਹੇ ਹਾਂ ਵਾਂ, ਅਤੇ ਤੁਸੀਂ ਇਹਦਾ ਹੋ ਕਿ ਜਦੋਂ ਇਸਲਾਮਾਬਾਦ ਜਾਓਗੇ ਤੁਸੀਂ ਟਿਕਟ ਆਣੋ ਅਤੇ ਤਾਂ ਤੁਸਾਂ ਅਸੀਂ ਵੋਟ ਦੇ ਸਾਂ, ਇਹ ਗੱਲ ਨਹੀਂ ਹੋਣੀ ਚਾਹੀਦੀ। ਅਸੀਂ ਲੋਕ ਇੱਕ ਦੂਜੇ ਦੇ ਕਰੀਬ ਹਾਂ, ਅਸਾਂ ਇੱਕ ਦੂਜੇ ਦੀ ਜ਼ਿੰਦਗੀਆਂ ਦੇਖ ਕੇ ਫੈਸਲੇ ਕਰਦੇ ਨੇ, ਔਰ ਕਬਰਾਂ ਦੇ ਵੀ ਫੈਸਲੇ, ਅਗਲੇ ਜਾਣ ਦੇ ਵੀ ਫੈਸਲੇ, ਕਦੇ ਵੀ ਟਿਕਟਾਂ ਉੱਤੇ ਨਹੀਂ ਆ ਜਾਂਦੇ, ਨਾ ਹੀ ਕੋਈ ਟਿਕਟਾਂ ਖੜ ਕੇ ਅਗਲੇ ਜਾਣ ਦੇ ਕਾਮਯਾਬ ਹੋ ਸੀ। ਇਸ ਜਾਣ ਵਿੱਚ ਵੀ ਇਮਾਨਦਾਰ, ਇਮਾਨਤ, ਦਿਆਨਤ, ਸਦਾਕਤ, ਸ਼ਰਾਫਤ, ਇਖਲਾਕ, ਕਿਰਦਾਰ ਇਸ ਜਾਣ ਵਿੱਚ ਵੀ ਕਾਮਯਾਬ ਹੈ ਔਰ ਅਗਲੇ ਜਾਣ ਵਿੱਚ ਵੀ ਕਾਮਯਾਬ ਹੈ। ਇਸ ਕਿਰਦਾਰ ਨਾਲ ਕਿਸੇ ਵੀ ਟਿਕਟ ਦੀ ਲੋੜ ਨਹੀਂ, ਔਰ ਜ਼ਿਆਦਾ ਤੁਸਾਂ ਜਿਹੜਾ ਵੀ ਹੈ ਕੈਂਡੀਡੇਟ ਆ ਦੇਣਾ, ਉਸਦੀ ਜ਼ਿੰਦਗੀਆਂ ਦੇਖਣੀ, ਉਸਦੀ ਜ਼ਿੰਦਗੀਆਂ ਦੇਣਾ, ਟਿਕਟਾਂ ਨਹੀਂ ਦੇਣਾ। ਅਸਾਂ ਕਦੇ ਵੀ ਉਹ ਚੀਜ਼ ਨਹੀਂ ਦੇਣੀ ਜਿਹੜੀ ਅਸਾਂ ਪਿੱਛੇ ਖੜ੍ਹੇ। ਅਗਰ ਕੋਈ ਸ਼ਖਸ ਜਿਸ ਵਿੱਚ ਤਮਾਮ ਚੀਜ਼ਾਂ ਨਹੀਂ, ਇਖਲਾਕ, ਕਿਰਦਾਰ, ਇਮਾਨਤ, ਦਿਆਨਤ, ਸਦਾਕਤ, ਸ਼ਰਾਫਤ, ਔਰ ਜੋ ਵੀ ਉਹ ਟਿਕਟ ਕੇ ਨਾਲ ਲੈ, ਅਤੇ ਤੁਸੀਂ ਉਸ ਤਰ੍ਹਾਂ ਕਰ ਰਹੇ ਹੋ, ਇਹ ਗੱਲ ਨਹੀਂ ਹੋਣੀ ਚਾਹੀਦੀ। ਅਸੀਂ ਇੱਕ ਦੂਜੇ ਦੇ ਕਰੀਬ ਹਾਂ, ਅਸਾਂ ਇੱਕ ਦੂਜੇ ਦੇਖਣਾ ਚਾਹੀਦਾ। ਜੇਕਰ ਇੱਥੇ ਕੋਈ ਵੀ ਸਿਫਾਰਿਸ਼ ਨਾਲ ਕੇ ਰੱਖਦਾ, ਕੋਈ ਪੈਸੇ ਨਾਲ ਲੈਣ ਰੱਖਦਾ, ਕੋਈ ਚੋਰ ਦਰਵਾਜ਼ੇ ਨਾਲ ਲੈਣ ਰੱਖਦਾ, ਚਾਹੇ ਕਿਸ ਤਰੀਕੇ ਨਾਲ ਵੀ ਆਣ ਰੱਖਦਾ, ਜੇਕਰ ਇੱਥੇ ਕੋਈ ਵੀ ਆਣ ਰੱਖਦਾ। ਅਸਾਂ ਬਾਅਦ ਦਫ਼ਾ ਸਾਡੇ ਇਲਾਕੇ ਦੇ ਲੋਕ ਮਿਹਰਬਾਨ ਵਾਸਤੇ ਨੇ ਕਿ ਬਾਈ ਤੁਸੀਂ ਇਲਾਕੇ ਦੇ ਜ਼ਿਆਦਾ ਲੋਕ ਖਲ ਰਹਿੰਦੇ ਹੋ, ਦੋ ਖਲ ਰਹਿੰਦੇ ਹੋ, ਤਿੰਨ ਖਲ ਰਹਿੰਦੇ ਹੋ, ਤੁਸੀਂ ਬਰਾਦਰੀ ਵਿੱਚੋਂ ਖਲ ਰਹਿੰਦੇ ਹੋ। ਸਭ ਤੋਂ ਪਹਿਲੇ ਇਹ ਆਖਣਾ ਹੈ, ਤੁਸੀਂ ਬਰਾਦਰੀ ਦਾ ਇਲੈਕਸ਼ਨ ਨਹੀਂ, ਇਹ ਸਾਰੀ ਬਰਾਦਰੀਆਂ ਦਾ ਇਲੈਕਸ਼ਨ ਹੈ। ਇਹ ਸਾਰੀਆਂ ਬਰਾਦਰੀਆਂ ਜਿਸ ਨਾਲ ਸੁਣ ਉਹ ਕਾਮਯਾਬ ਹੋ ਸੀ, ਔਰ ਇਹ ਅਗਰ ਕਿਸੇ ਦੇ ਖਲਣੇ ਦੀ ਗੱਲ ਹੈ ਤਾਂ ਉਸ ਵਿੱਚ ਇਹ ਨਹੀਂ ਕਿ ਕੋਈ ਸ਼ਖਸ ਅਗਰ ਤੁਹਾਡੇ ਸਾਹਮਣੇ ਆਉਂਦਾ ਹੈ ਕਿ ਤੁਸੀਂ ਇਹ ਜੇ ਹੋ ਕਿ ਅਸਾਂ ਕਿਸ ਨਾਲ ਪੁੱਗਣਾ, ਅਸਾਂ ਇਖਲਾਕ ਕਿਰਦਾਰ ਨਾਲ ਪੁੱਗਣਾ ਜਾਂ ਉਹਨਾਂ ਨਾਲ ਲੋਕਾਂ ਨਾਲ ਚੁਣਨਾ ਕਿ ਜਿਹੜੇ ਇਸ ਜੁਮਰੇ ਵਿੱਚ ਨਹੀਂ ਆਉਂਦੇ,
ਬਾਰ ਦਫਾ ਲੋਕ ਆਖਦੇ ਤੁਸੀਂ ਆਪਸ ਵਿੱਚ ਕੰਪਰੋਮਾਈਜ਼ ਕਰੋ, ਅਸੀਂ ਆਪਸ ਵਿੱਚ ਕਿਸ ਤਰ੍ਹਾਂ ਕੰਪਰੋਮਾਈਜ਼ ਕਰਾਂ। ਅਗਰ ਯੂਸਫ ਅਲੈ ਸਲਾਮ ਦੇ ਭਰਾ ਜਿਹੜੇ ਉਹਨਾਂ ਨਾਲ ਅਸਰ ਕਰਦੇ, ਉਹਨਾਂ ਦੇ ਭਰਾ ਉਹਨਾਂ ਨਾਲ ਅਸਰ ਕਰਦੇ ਤੇ ਅਗਰ ਯਾਕੂਬ ਅਲੈ ਸਲਾਮ ਉਹਨਾਂ ਕਹਿੰਦੇ ਵੀ ਆਹ ਕਿ ਬਈ ਤੂੰ ਭਰਾਵਾਂ ਨਾਲ ਗੁਜ਼ਾਰਾ ਕਰ, ਅਛਾਈ ਅਛਾਈ ਹੈ, ਬੁਰਾਈ ਬੁਰਾਈ ਹੈ, ਭਰਾਵਾਂ ਚੁਣ ਕੇ ਮੂੰਹ ਵਿੱਚ ਛੱਡ ਕੇ ਆ ਰਹੇ ਨੇ। ਅਗਰ ਯੂਸਫ ਅਲੈ ਸਲਾਮ ਕਿਸ ਤਰ੍ਹਾਂ ਉਹਨਾਂ ਨਾਲ ਗੁਜ਼ਾਰਾ ਕਰ ਸਕਦੇ, ਉਹਨਾਂ ਦੇ ਆਪਣਾ ਅਖਲਾਕ ਕਿਰਦਾਰ ਇਮਾਨਤ ਦਿਆਨਤ ਸਦਾਕਤ ਸ਼ਰਾਫਤ ਉਹ ਪੇਸ਼ ਕੀਤੀ ਹੈ ਜਿਹੜੀ ਉਹ ਪੇਸ਼ ਕਰ ਰੱਖਦੇ ਨੇ। ਸਾਡੇ ਇਲਾਕੇ ਦੇ ਜਿਹੜੇ ਬਜ਼ੁਰਗ ਹੈ ਨੇ ਉਹਨਾਂ ਚਾਹੀਦਾ ਉਹ ਬਜਾਏ ਐਸਾ ਆਵਣ ਕਿ ਭਾਈ ਤੁਸੀਂ ਆਪਸ ਵਿੱਚ ਕਰੋ, ਤੁਸੀਂ ਕਿਸੇ ਈਸਾਈ ਉੱਤੇ ਐਕੋ ਚਲੋ, ਤੁਸੀਂ ਕਿਸੇ ਈਸਾਈ ਉੱਤੇ ਐਕੋ ਚਲੋ, ਤੁਸੀਂ ਕੈਂਡੀਡੇਟ ਸਾਂ, ਅਸੀਂ ਕਦੇ ਵੀ ਐਕਣਾ ਕਰ ਰੱਖਦੇ ਕੈਂਡੀਡੇਟ ਤੋਂ ਹਮੇਸ਼ਾ ਕੈਂਡੀਡੇਟ ਹਮੇਸ਼ਾ ਕਰਦੇ ਰਹੇ ਸੋ, ਔਰ ਕੈਂਡੀਡੇਟ ਕੁਛ ਸਰੀ ਵੀ ਕਰਦੇ ਰਹੇ ਸੋ, ਵਾਦਾ ਖਲਾਸ਼ਾ ਵੀ ਕਰਦੇ ਰਹੇ ਸੋ, ਬੇਈਮਾਨੀਆਂ ਵੀ ਖਿਲਾਫ਼ ਕਰਦੇ ਰਹੇ ਸੋ, ਤੁਸੀਂ ਕੈਂਡੀਡੇਟ ਸਾਂ ਕਦੇ ਵੀ ਇਕੱਠਾ ਨਹੀਂ ਕਰ ਸਕਦੇ ਹੋ। ਜੈਸਾ ਅਸਾਂ ਕੁਝ ਚੀਜ਼ਾਂ ਉੱਤੇ ਹੋਰ ਹੋਸ਼ ਕਰਨਾ ਹੈ ਕਿ ਅਸਾਂ ਮੁਖਲਿਫ ਚੀਜ਼ਾਂ ਕਿਸ ਤਰ੍ਹਾਂ ਕਹਿ ਕੇ ਅੱਗੇ ਚੱਲਣਾ ਹੈ, ਔਰ ਇਨਸ਼ਾ ਅੱਲਾਹ ਤਾਲਾ ਜਿਸ ਤਰ੍ਹਾਂ ਅੱਜ ਸਾਰੇ ਲੋਕ ਬੈਠੇ ਦੇ ਨੇ ਇੱਕ ਇੰਤਜ਼ਾਮ ਦੀ ਵਜ੍ਹਾ ਨਾਲ, ਇੱਕ ਇਖਲਾਕ ਕਿਰਦਾਰ ਦੀ ਵਜ੍ਹਾ ਨਾਲ, ਮੇਰੇ ਤਾਂ ਸਹੀ ਦੱਸਣਾ ਕਿ ਮੇਰਾ ਜੰਗ ਵਿੱਚ ਸ਼ਹੀਦ ਜਿਹੜਾ ਆਉਂਦਾ ਔਰ ਉਹ ਜੰਗ ਹਾਰ ਨਹੀਂ ਜੁੜਦਾ ਅਤੇ ਉਸਦੀ ਹਾਰ ਨਹੀਂ ਹੁੰਦੀ, ਸ਼ਹੀਦ ਦੀ ਕਦੇ ਹਾਰ ਹੋਈ ਹੈ ਕਦੇ ਵੀ ਨਹੀਂ ਹੁੰਦੀ। ਮੈਦਾਨ ਜੰਗ ਵਿੱਚ ਸ਼ਹੀਦ ਹਾਰ ਨਹੀਂ ਜੁੜੇ ਉਹ ਸ਼ਹੀਦ ਹੋ ਜੁੜੇ ਅਤੇ ਉਸਦੀ ਹਾਰ ਨਹੀਂ ਹੁੰਦੀ। ਅਸਾਂ ਆਪਣੇ ਪੇਸ਼ ਕੀਤਾ ਇਕਦਾਰ ਦੇ ਹਵਾਲੇ ਨਾਲ, ਕਿਰਦਾਰ ਦੇ ਹਵਾਲੇ ਨਾਲ ਪੇਸ਼ ਕੀਤਾ ਅਤੇ ਅਸਾਂ ਸਾਡੇ ਇਲਾਕੇ ਦੇ ਲੋਕਾਂ ਇਹਨਾਂ ਚੀਜ਼ਾਂ ਦੇਖ ਕੇ ਇਹ ਫੈਸਲਾ ਕਰਨਾ, ਕਿਉਂਕਿ ਜਿਸ ਤਰ੍ਹਾਂ ਅਸੀਂ ਜ਼ਕਾਤ ਦਿੰਦੇ ਹਾਂ, ਛੋਟਾ ਦੀ ਸ਼ਫਕਤ ਕਰਦੇ ਹਾਂ, ਬੜਿਆਂ ਦੀ ਇੱਜ਼ਤ ਕਰਦੇ ਹਾਂ, ਲੋਕਾਂ ਨਾਲ ਅੱਛਾ ਸਲੂਕ ਕਰਦੇ ਹਾਂ, ਜਿੰਨੇ ਵੀ ਅੱਛੇ ਕੰਮ ਉਹ ਕਰਦੇ ਹਾਂ, ਉਸੇ ਤਰ੍ਹਾਂ ਹੋਰ ਵੀ ਜਿਹੜੀ ਹੈ ਉਹ ਇਮਾਨਤ ਹੈ, ਉਹ ਅਸਾਂ ਸਹੀ ਜਗ੍ਹਾ ਉੱਤੇ ਦੇਣੀ ਹੈ, ਸਹੀ ਸ਼ਖਸਾਂ ਦੇਣੀ ਹੈ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਇਸ ਤਰ੍ਹਾਂ ਵੀ